ਓਮ ਕਲਪਨਾ ਕਰੋ ਇੱਕ ਇਹੋ ਜਿਹੇ ਸਾਮਰਾਜ ਦੀ ਜਿਸ ਦੀਆਂ ਸਰਹੱਦਾਂ ਪੰਜਾਬ ਦੇ ਮੈਦਾਨਾਂ ਤੋਂ ਲੈ ਕੇ ਕਸ਼ਮੀਰ ਦੀਆਂ ਵਾਦੀਆਂ ਅਤੇ ਅਫਗਾਨਿਸਤਾਨ ਤੱਕ ਫੈਲੀਆਂ ਹੋਣ। ਮਤਲਬ ਇੱਕ ਇਹੋ ਜਿਹੀ ਤਾਕਤ ਜਿਸ ਦੇ ਸਾਹਮਣੇ ਉਸ ਵੇਲੇ ਦੀ ਸਭ ਤੋਂ ਵੱਡੀ ਵਿਸ਼ਵ ਸ਼ਕਤੀ ਵੀ ਸਿੱਧੇ ਮੱਥੇ ਟਕਰਾਉਣ ਤੋਂ ਘਬਰਾਉਂਦੀ ਸੀ। ਹਾਂ, ਬਿਲਕੁਲ। ਅਤੇ ਫਿਰ ਸਿਰਫ ਇੱਕ ਪੀੜ੍ਹੀ ਦੇ ਅੰਦਰ ਨਾ ਸਿਰਫ ਉਹ ਵਿਸ਼ਾਲ ਸਾਮਰਾਜ ਨਕਸ਼ੇ ਤੋਂ ਮਿਟ ਜਾਂਦਾ ਹੈ, ਸਗੋਂ ਉਸ ਸ਼ਾਹੀ ਖਾਨਦਾਨ ਦੇ 8 ਦੇ 8 ਬੱਚਿਆਂ ਦਾ ਖਾਤਮਾ ਹੋ ਜਾਂਦਾ ਹੈ, ਬਿਨਾਂ ਕੋਈ ਅਗਲਾ ਵਾਰਿਸ ਛੱਡੇ। ਇਹ ਤਾਂ ਹੈ। ਤਾਂ ਅੱਜ ਦੀ ਇਸ ਗਹਿਰੀ ਛਾਣਬੀਨ ਵਿੱਚ ਅਸੀਂ ਜਿਨ੍ਹਾਂ ਇਤਿਹਾਸਿਕ ਦਸਤਾਵੇਜ਼ਾਂ, ਨਿੱਜੀ ਬਿਆਨਾਂ ਅਤੇ ਪੁਰਾਣੇ ਨਕਸ਼ਿਆਂ ਨੂੰ ਕੋਖਣ ਜਾ ਰਹੇ ਹਾਂ, ਉਹ ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਦੇ ਪਤਨ ਬਾਰੇ ਕੁਝ ਬਹੁਤ ਹੀ ਖੌਫਨਾਕ ਸਵਾਲ ਖੜੇ ਕਰਦੇ ਹਨ। ਮੈਂ ਇਹਨਾਂ ਨੂੰ ਪੜ੍ਹ ਰਹੀ ਸੀ ਤੇ ਮੈਂ ਸੱਚੀ ਹੈਰਾਨ ਰਹਿ ਗਈ। ਦੇਖੋ, ਸਾਡਾ ਅੱਜ ਦਾ ਮਕਸਦ ਵੀ ਇਹੀ ਸਮਝਣਾ ਹੈ ਕਿ ਸ਼ੇਰ-ਏ-ਪੰਜਾਬ ਦੇ ਵਾਰਿਸਾਂ ਦੀਆਂ ਇਹ ਲਗਾਤਾਰ ਮੌਤਾਂ ਅਤੇ ਉਹਨਾਂ ਦੀ ਅਗਲੀ ਪੀੜ੍ਹੀ ਦਾ ਇਸ ਤਰ੍ਹਾਂ ਪੂਰੀ ਤਰ੍ਹਾਂ ਖਤਮ ਹੋ ਜਾਣਾ ਕਿ ਇਹ ਮਹਿਜ਼ ਕੁਦਰਤ ਦਾ ਕੋਈ ਭਿਆਨਕ ਇਤਫਾਕ ਸੀ ਜਾਂ ਫਿਰ ਇਤਿਹਾਸ ਦੀ ਸਭ ਤੋਂ ਲੰਬੀ ਅਤੇ ਸਾਵਧਾਨੀ ਨਾਲ ਘੜੀ ਗਈ ਸਾਜ਼ਿਸ਼। ਹਾਂ, ਇਹ ਤਾਂ ਸਭ ਤੋਂ ਵੱਡਾ ਸਵਾਲ ਹੈ ਅੱਜ ਦਾ। ਪਰ ਇੱਥੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਸਪਸ਼ਟ ਕਰਨੀ ਬਹੁਤ ਜ਼ਰੂਰੀ ਹੈ। ਸਰੋਤਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਅਸੀਂ ਜਿਨ੍ਹਾਂ ਸਰੋਤਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਵਿੱਚ ਬ੍ਰਿਟਿਸ਼ ਸਾਮਰਾਜ ਅਤੇ ਉਸ ਵੇਲੇ ਦੀਆਂ ਹੋਰ ਧਿਰਾਂ ਬਾਰੇ ਬਹੁਤ ਗੰਭੀਰ ਦਾਅਵੇ ਕੀਤੇ ਗਏ ਹਨ। ਬਿਲਕੁਲ ਸਹੀ ਕਿਹਾ ਤੁਸੀਂ। ਅਸੀਂ ਇੱਥੇ ਕਿਸੇ ਵੀ ਧਿਰ ਦਾ ਪੱਖ ਨਹੀਂ ਲੈ ਰਹੇ। ਮਤਲਬ ਅਸੀਂ ਸਿਰਫ ਉਹਨਾਂ ਇਤਿਹਾਸਿਕ ਤੱਥਾਂ ਅਤੇ ਦਸਤਾਵੇਜ਼ਾਂ ਦੇ ਹਵਾਲੇ ਨਾਲ ਹੀ ਜਾਣਕਾਰੀ ਪੇਸ਼ ਕਰ ਰਹੇ ਹਾਂ ਜੋ ਸਾਡੇ ਸਾਹਮਣੇ ਮੌਜੂਦ ਹਨ। ਸਾਡਾ ਕੰਮ ਸਿਰਫ ਵਿਸ਼ਲੇਸ਼ਣ ਕਰਨਾ ਹੈ। ਹਾਂਜੀ, ਕਿਉਂਕਿ ਜੋ ਸਰੋਤ ਅਸੀਂ ਅੱਜ ਖੋਲਣ ਵਾਲੇ ਹਾਂ, ਉਹਨਾਂ ਦਾ ਸਿੱਧਾ ਅਸਰ ਅੱਜ ਦੇ ਭੂਗੋਲਿਕ ਨਕਸ਼ੇ ਤੇ ਪੈਂਦਾ ਹੈ। ਤਾਂ ਚਲੋ ਫਿਰ ਆਓ ਇਸ ਨੂੰ ਥੋੜਾ ਖੋਲ ਕੇ ਸਮਝੀਏ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪੈਣਾ ਹੈ ਕਿ ਪੰਜਾਬ ਦਾ ਇੰਨਾ ਤਾਕਤਵਰ ਤਖਤ ਇੰਨੀ ਜਲਦੀ ਖਾਲੀ ਕਿਵੇਂ ਹੋ ਗਿਆ। ਇਹ ਗੱਲ 1839 ਦੀ ਹੈ। ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਉਮਰ ਉਸ ਵੇਲੇ ਸਿਰਫ 58 ਸਾਲ ਸੀ, ਉਹਨਾਂ ਨੂੰ ਅਚਾਨਕ ਅਧਰੰਗ ਯਾਨੀ ਸਟ੍ਰੋਕ ਦਾ ਦੌਰਾ ਪੈਂਦਾ ਹੈ। ਹੁਣ ਆਮ ਤੌਰ ਤੇ ਤਾਂ ਇਹ ਇੱਕ ਸਿਹਤ ਦੀ ਸਮੱਸਿਆ ਲੱਗਦੀ ਹੈ ਨਾ, ਪਰ ਸਰੋਤ ਇਸ ਦੇ ਸਮੇਂ ਨੂੰ ਲੈ ਕੇ ਬਹੁਤ ਵੱਡਾ ਸਵਾਲ ਖੜਾ ਕਰਦੇ ਹਨ। ਮਤਲਬ ਇਹ ਇੰਨਾ ਸੁਵਿਧਾਜਨਕ ਕਿਵੇਂ ਹੋ ਸਕਦਾ ਹੈ? ਬਿਲਕੁਲ। ਜੇਕਰ ਅਸੀਂ ਉਸ ਵੇਲੇ ਦੇ ਹਾਲਾਤ ਬਾਰੀਕੀ ਨਾਲ ਦੇਖੀਏ ਤੇ ਸਮਾਂ ਸੱਚਮੁੱਚ ਬਹੁਤ ਅਹਿਮ ਸੀ। ਬ੍ਰਿਟਿਸ਼ ਫੌਜ ਸਰਹੱਦ ਤੇ ਬਿਲਕੁਲ ਤਿਆਰ ਖੜੀ ਸੀ। ਉਹ ਮਹਾਰਾਜਾ ਨਾਲ ਇੱਕ ਨਵੀਂ ਸੰਧੀ ਕਰਨਾ ਚਾਹੁੰਦੇ ਸਨ। ਅਤੇ ਜਿਸ ਤੋਂ ਮਹਾਰਾਜਾ ਲਗਾਤਾਰ ਇਨਕਾਰ ਕਰ ਰਹੇ ਸਨ, ਹੈ ਨਾ? ਹਾਂ, ਉਹ ਬਿਲਕੁਲ ਇਨਕਾਰ ਕਰ ਰਹੇ ਸਨ। ਅਤੇ ਫਿਰ ਸਰੋਤਾਂ ਵਿੱਚ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਉਸ ਸਮੇਂ ਸ਼ਾਹੀ ਦਰਬਾਰਾਂ ਵਿੱਚ ਸੰਖਿਆ ਯਾਨੀ ਆਰਸੈਨਿਕ ਜ਼ਹਿਰ ਦੇਣ ਦਾ ਬਹੁਤ ਆਮ ਰਿਵਾਜ ਸੀ। ਆਰਸੈਨਿਕ ਦੀ ਖਾਸੀਅਤ ਇਹ ਹੈ ਕਿ ਇਹ ਬਹੁਤ ਹੌਲੀ-ਹੌਲੀ ਅਸਰ ਕਰਦਾ ਹੈ। ਅੱਛਾ, ਅਤੇ ਕੀ ਇਸ ਦੇ ਲੱਛਣ ਅਧਰੰਗ ਵਰਗੇ ਹੀ ਹੁੰਦੇ ਹਨ? ਹਾਂਜੀ, ਬਿਲਕੁਲ ਅਧਰੰਗ ਵਰਗੇ ਲੱਛਣ ਹੁੰਦੇ ਹਨ। ਸਰੀਰ ਕੰਮ ਕਰਨਾ ਬੰਦ ਕਰ ਦਿੰਦਾ ਹੈ ਅਤੇ ਬੋਲਣ ਦੀ ਤਾਕਤ ਚਲੀ ਜਾਂਦੀ ਹੈ। ਮਤਲਬ ਇਹ ਹੋਇਆ ਕਿ ਕਿਸੇ ਨੇ ਫੌਜੀ ਤਾਕਤ ਨਾਲ ਸਾਮਰਾਜ ਨੂੰ ਹਰਾਉਣ ਦੀ ਬਜਾਏ ਬਹੁਤ ਹੀ ਚਾਲਾਕੀ ਨਾਲ ਅੰਦਰੋਂ ਹੀ ਢਾਂਚੇ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਤਾਂ ਪੂਰੀ ਤਰ੍ਹਾਂ ਸ਼ਤਰੰਜ ਦੀ ਖੇਡ ਵਾਂਗ ਲੱਗਦਾ ਹੈ। ਸ਼ਤਰੰਜ ਦੀ ਖੇਡ ਬਹੁਤ ਵਧੀਆ ਉਦਾਹਰਣ ਹੈ ਇਸ ਦੇ ਲਈ, ਕਿਉਂਕਿ ਮਹਾਰਾਜਾ ਦੇ ਜਾਣ ਤੋਂ ਬਾਅਦ ਜੋ ਹੋਇਆ ਉਹ ਹੋਰ ਵੀ ਭਿਆਨਕ ਸੀ। ਉਹਨਾਂ ਦੇ ਵੱਡੇ ਪੁੱਤਰ ਖੜਕ ਸਿੰਘ ਨੂੰ ਗੱਦੀ ਤੇ ਬਿਠਾਇਆ ਗਿਆ, ਪਰ ਉਸ ਨੂੰ ਸਿਆਸੀ ਤੌਰ ਤੇ ਇੰਨਾ ਵੱਖਰਾ ਅਤੇ ਕਮਜ਼ੋਰ ਕਰ ਦਿੱਤਾ ਗਿਆ ਕਿ ਸਿਰਫ 1 ਸਾਲ ਦੇ ਅੰਦਰ ਹੀ ਉਸ ਦੀ ਮੌਤ ਹੋ ਗਈ। ਅਤੇ ਫਿਰ ਵਾਰੀ ਆਂਦੀ ਹੈ ਮਹਾਰਾਜਾ ਦੇ ਪੋਤਰੇ ਦੀ, ਨੋਨੀਹਾਲ ਸਿੰਘ ਦੀ। ਮੈਂ ਜਦੋਂ ਇਹ ਹਿੱਸਾ ਪੜ੍ਹ ਰਹੀ ਸੀ ਨਾ, ਮੈਨੂੰ ਲੱਗਿਆ ਜਿਵੇਂ ਮੈਂ ਕੋਈ ਫਿਲਮ ਦੀ ਕਹਾਣੀ ਪੜ੍ਹ ਰਹੀ ਹਾਂ। ਉਹ ਸਿਰਫ 1 ਦਿਨ ਲਈ ਮਹਾਰਾਜਾ ਰਿਹਾ, ਸਿਰਫ 1 ਦਿਨ। ਹਾਂ, ਅਤੇ ਦਰਅਸਲ ਨੋਨੀਹਾਲ ਸਿੰਘ ਦੀ ਮੌਤ ਉਸ ਪੂਰੇ ਸਿਲਸਿਲੇ ਦੀ ਸਭ ਤੋਂ ਵੱਡੀ ਕੜੀ ਹੈ, ਜਿਸ ਨੂੰ ਆਪਾਂ ਪਾਵਰ ਵੈਕਿਊਮ ਜਾਂ ਲੀਡਰਸ਼ਿਪ ਦਾ ਖਲਾ ਪੈਦਾ ਕਰਨਾ ਕਹਿੰਦੇ ਹਾਂ। ਕਿਸੇ ਵੀ ਤਾਕਤਵਰ ਸਾਮਰਾਜ ਨੂੰ ਤੋੜਨ ਲਈ ਇਹ ਸਭ ਤੋਂ ਪੁਰਾਣੀ ਚਾਲ ਹੈ। ਮਤਲਬ ਜਦੋਂ ਤੁਸੀਂ ਕਿਸੇ ਮਜ਼ਬੂਤ ਨੇਤਾ ਨੂੰ ਹਟਾਉਂਦੇ ਹੋ ਤਾਂ ਸਾਮਰਾਜ ਤੁਰੰਤ ਨਹੀਂ ਡਿੱਗਦਾ, ਪਰ ਜੇ ਵਾਰਸਾਂ ਨੂੰ ਹਟਾ ਦਿਓ ਤਾਂ ਸਭ ਖਤਮ, ਹਨਾ? ਬਿਲਕੁਲ। ਨੌਨਿਹਾਲ ਸਿੰਘ ਆਪਣੇ ਪਿਤਾ ਖੜਕ ਸਿੰਘ ਦੇ ਅੰਤਿਮ ਸੰਸਕਾਰ ਤੋਂ ਮੁੜ ਰਿਹਾ ਸੀ ਜਦੋਂ ਰੋਸ਼ਨੀ ਦਰਵਾਜ਼ੇ ਦੀ ਇੱਕ ਭਾਰੀ ਡਾਟ ਉਸ ਦੇ ਸਿਰ ਤੇ ਆ ਡਿੱਗੀ। 1 ਮਿੰਟ ਰੁਕੋ, ਮੇਰੇ ਲਈ ਇਹ ਮੰਨਣਾ ਬਹੁਤ ਔਖਾ ਹੈ। ਮਤਲਬ ਇੱਕ ਮਜ਼ਬੂਤ ਕਿਲੇ ਦਾ ਦਰਵਾਜ਼ਾ ਐਨ ਉਸੇ ਵੇਲੇ ਕਿਵੇਂ ਡਿੱਗ ਸਕਦਾ ਹੈ ਜਦੋਂ ਪੰਜਾਬ ਦਾ ਅਗਲਾ ਮਹਾਰਾਜਾ ਉੱਥੋਂ ਲੰਘ ਰਿਹਾ ਹੋਵੇ? ਇਹੀ ਤਾਂ ਸਭ ਤੋਂ ਵੱਡਾ ਸ਼ੱਕ ਹੈ। ਸਰੋਤਾਂ ਵਿੱਚ ਸ਼ਾਹ ਮੁਹੰਮਦ ਦੇ ਜੰਗਨਾਮੇ ਦਾ ਹਵਾਲਾ ਦਿੱਤਾ ਗਿਆ ਹੈ, ਜੋ ਸਿੱਧੇ ਤੌਰ ਤੇ ਇਸ ਨੂੰ ਡੋਗਰਾ ਸਾਜ਼ਿਸ਼ ਦਾ ਹਿੱਸਾ ਦੱਸਦਾ ਹੈ। ਸਭ ਤੋਂ ਸ਼ੱਕੀ ਗੱਲ ਇਹ ਸੀ ਕਿ ਘਟਨਾ ਤੋਂ ਤੁਰੰਤ ਬਾਅਦ ਕਿਸੇ ਵੀ ਸੁਤੰਤਰ ਗਵਾਹ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ।
ਹਾਂ, ਲਾਸ਼ ਨੂੰ ਤੁਰੰਤ ਤੰਬੂ ਨਾਲ ਢੱਕ ਦਿੱਤਾ ਗਿਆ ਸੀ। ਇਹ ਕੋਈ ਹਾਦਸਾ ਤਾਂ ਬਿਲਕੁਲ ਨਹੀਂ ਲੱਗਦਾ। ਅਤੇ ਇਸ ਤੋਂ ਬਾਅਦ ਜਦੋਂ ਸ਼ੇਰ ਸਿੰਘ ਮਹਾਰਾਜਾ ਬਣਿਆ ਤਾਂ ਉਸ ਨੂੰ 1843 ਵਿੱਚ ਦਰਬਾਰ ਦੇ ਅੰਦਰ ਹੀ ਅਜੀਤ ਸਿੰਘ ਸੰਧਾਵਾਲੀਆ ਨੇ ਗੋਲੀ ਮਾਰ ਦਿੱਤੀ। ਅਤੇ ਤੁਹਾਨੂੰ ਯਾਦ ਹੈ ਸ਼ੇਰ ਸਿੰਘ ਦੇ ਆਖਰੀ ਲਫ਼ਜ਼ ਕੀ ਸਨ? ਉਸਨੇ ਕਿਹਾ ਸੀ, ਕਿੰਨਾ ਵੱਡਾ ਧੋਖਾ। ਉਹੀ ਨਾ, ਮੈਂ ਤਾਂ ਇਹੀ ਸੋਚ ਰਹੀ ਸੀ ਕਿ ਅਸਲ ਰਾਜੇ ਤੱਕ ਪਹੁੰਚਣ ਲਈ ਰਸਤੇ ਦੇ ਸਾਰੇ ਪਿਆਦਿਆਂ ਨੂੰ ਇੱਕ-ਇੱਕ ਕਰਕੇ ਬੜੀ ਚਾਲਾਕੀ ਨਾਲ ਸਾਫ਼ ਕੀਤਾ ਜਾ ਰਿਹਾ ਸੀ। ਬਿਲਕੁਲ। ਖਾਸ ਗੱਲ ਇਹ ਹੈ ਕਿ ਕਿਸੇ ਵੀ ਮੌਤ ਦੀ ਸੁਤੰਤਰ ਜਾਂਚ ਕਦੇ ਹੋਈ ਨਹੀਂ ਅਤੇ ਇਨ੍ਹਾਂ ਲਗਾਤਾਰ ਮੌਤਾਂ ਦਾ ਨਤੀਜਾ ਕੀ ਨਿਕਲਿਆ? ਸਿੱਖ ਸਾਮਰਾਜ, ਜੋ ਕਦੇ ਏਸ਼ੀਆ ਦੀ ਸਭ ਤੋਂ ਮਜ਼ਬੂਤ ਤਾਕਤ ਸੀ, ਉਸ ਕੋਲ ਆਪਣੀ ਅਗਵਾਈ ਕਰਨ ਲਈ ਕੋਈ ਤਜਰਬੇਕਾਰ ਨੇਤਾ ਨਹੀਂ ਬਚਿਆ। ਅੱਛਾ, ਤਾਂ ਇਸ ਲੀਡਰਸ਼ਿਪ ਦੇ ਖਲਾ ਨੇ ਅੰਦਰੂਨੀ ਗ੍ਰਹਿ ਯੁੱਧ ਦਾ ਰੂਪ ਲੈ ਲਿਆ ਹੋਣਾ, ਜਿਸ ਨੇ ਅੰਗਰੇਜ਼ਾਂ ਲਈ ਪੰਜਾਬ ਤੇ ਕਬਜ਼ਾ ਕਰਨ ਦਾ ਰਸਤਾ ਸਾਫ਼ ਕਰ ਦਿੱਤਾ। ਬਿਲਕੁਲ ਹੀ ਹੋਇਆ। ਤਾਂ ਹੁਣ ਆਪਾਂ ਆਉਨੇ ਆ ਉਸ ਸਥਿਤੀ ਤੇ ਜਿੱਥੇ ਸਾਰੇ ਵੱਡੇ ਅਤੇ ਕਾਬੁਲ ਵਾਰਿਸ ਮਾਰੇ ਜਾ ਚੁੱਕੇ ਸਨ। ਪਿੱਛੇ ਬਚਿਆ ਸਿਰਫ ਇੱਕ 5 ਸਾਲ ਦਾ ਬੱਚਾ ਦਲੀਪ ਸਿੰਘ। ਹੁਣ ਇੱਥੇ ਮੇਰੇ ਦਿਮਾਗ ਵਿੱਚ ਇੱਕ ਸਵਾਲ ਆਉਂਦਾ ਹੈ। ਹਾਂ ਜੀ, ਪੁੱਛੋ। ਜੇ ਇੰਨੇ ਸਾਰੇ ਕਤਲ ਹੋ ਚੁੱਕੇ ਸਨ ਤਾਂ ਬ੍ਰਿਟਿਸ਼ ਨੇ ਇਸ ਛੋਟੇ ਬੱਚੇ ਨੂੰ ਕਿਉਂ ਛੱਡ ਦਿੱਤਾ? ਮਤਲਬ ਉਹਨਾਂ ਨੇ ਸਿੱਧਾ ਇਸ ਨੂੰ ਕਿਉਂ ਨਹੀਂ ਹਟਾਇਆ? ਇਹ ਬਹੁਤ ਵਧੀਆ ਸਵਾਲ ਹੈ। ਅਸਲ ਵਿੱਚ ਇੱਕ ਬੱਚੇ ਨੂੰ ਕਤਲ ਕਰਨ ਨਾਲ ਉਹ ਲੋਕਾਂ ਦੀਆਂ ਨਜ਼ਰਾਂ ਵਿੱਚ ਇੱਕ ਸ਼ਹੀਦ ਬਣ ਜਾਂਦਾ ਅਤੇ ਸ਼ਹੀਦ ਹਮੇਸ਼ਾ ਬਗਾਵਤ ਨੂੰ ਜਨਮ ਦਿੰਦੇ ਹਨ। ਬ੍ਰਿਟਿਸ਼ ਰਣਨੀਤੀਕਾਰ ਇਹ ਗੱਲ ਬਹੁਤ ਚੰਗੀ ਤਰ੍ਹਾਂ ਸਮਝਦੇ ਸਨ। ਮਤਲਬ ਉਹਨਾਂ ਨੂੰ ਜ਼ਮੀਨ ਚਾਹੀਦੀ ਸੀ, ਪਰ ਬਿਨਾਂ ਕਿਸੇ ਲਗਾਤਾਰ ਚੱਲਣ ਵਾਲੀ ਬਗਾਵਤ ਤੇ। ਸਹੀ ਫੜਿਆ ਤੁਸੀਂ। ਇਸ ਲਈ ਉਹਨਾਂ ਨੇ ਇੱਕ ਵੱਖਰਾ ਤਰੀਕਾ ਅਪਣਾਇਆ, ਮਨੋਵਿਗਿਆਨਿਕ ਜੰਗ। 1849 ਵਿੱਚ ਪੰਜਾਬ ਤੇ ਪੂਰਾ ਕਬਜ਼ਾ ਕਰਨ ਮਗਰੋਂ ਉਹਨਾਂ ਨੇ 11 ਸਾਲਾ ਦਲੀਪ ਸਿੰਘ ਨੂੰ ਆਪਣੀ ਸਿੱਧੀ ਹਿਰਾਸਤ ਵਿੱਚ ਲੈ ਲਿਆ। ਅਤੇ ਉਸ ਦੀ ਮਾਂ ਰਾਣੀ ਜਿੰਦਾਂ ਬਾਰੇ ਵੀ ਤਾਂ ਸਰੋਤ ਦੱਸਦੇ ਹਨ, ਜਿਸ ਨੂੰ ਨੇਪਾਲ ਕੱਢ ਦਿੱਤਾ ਗਿਆ ਸੀ। ਮਤਲਬ ਇੱਕ ਬੱਚੇ ਨੂੰ ਉਸ ਦੀ ਮਾਂ ਅਤੇ ਉਸ ਦੇ ਸੱਭਿਆਚਾਰਕ ਮਾਹੌਲ ਤੋਂ ਵੱਖ ਕਰਨਾ, ਇਹ ਤਾਂ ਪਹਿਚਾਣ ਨੂੰ ਮਿਟਾਉਣ ਦਾ ਸਭ ਤੋਂ ਪਹਿਲਾ ਕਦਮ ਸੀ। ਹਾਂ, ਅਤੇ ਪਹਿਚਾਣ ਮਿਟਾਉਣ ਦਾ ਤਰੀਕਾ ਬਹੁਤ ਹੀ ਯੋਜਨਾਬੱਧ ਸੀ। ਜੌਨ ਲੌਗਿਨ ਨਾਂ ਦੇ ਇੱਕ ਬ੍ਰਿਟਿਸ਼ ਅਧਿਕਾਰੀ ਨੂੰ ਉਸ ਦੀ ਦੇਖਰੇਖ ਸੌਂਪੀ ਗਈ। 15 ਸਾਲ ਦੀ ਉਮਰ ਤੱਕ ਆਂਦੇ-ਆਂਦੇ ਦਲੀਪ ਸਿੰਘ ਦੇ ਵਾਲ ਕੱਟ ਦਿੱਤੇ ਗਏ, ਉਸ ਦੀ ਪੱਗ ਲੁਹਾ ਦਿੱਤੀ ਗਈ ਅਤੇ ਉਸ ਨੂੰ ਈਸਾਈ ਧਰਮ ਵਿੱਚ ਤਬਦੀਲ ਕਰ ਦਿੱਤਾ ਗਿਆ। ਪਰ ਇੱਥੇ ਕੁਝ ਇਤਿਹਾਸਿਕ ਲਿਖਤਾਂ ਇਹ ਵੀ ਦਾਅਵਾ ਕਰਦੀਆਂ ਹਨ ਕਿ ਇਹ ਸਭ ਦਲੀਪ ਸਿੰਘ ਦੀ ਆਪਣੀ ਮਰਜ਼ੀ ਨਾਲ ਹੋਇਆ ਸੀ। ਮੈਂ ਜਦੋਂ ਇਹ ਪੜ੍ਹਿਆ ਤਾਂ ਮੈਨੂੰ ਲੱਗਿਆ, ਇਹ ਕਿਵੇਂ ਹੋ ਸਕਦਾ ਹੈ? ਦੇਖੋ, ਜਦੋਂ ਤੁਸੀਂ ਇਹਨਾਂ ਸਰੋਤਾਂ ਨੂੰ ਗਹਿਰਾਈ ਨਾਲ ਦੇਖਦੇ ਹੋ ਤਾਂ ਇਹ ਸਿੱਟਾ ਕੱਢਣਾ ਬਹੁਤ ਔਖਾ ਹੋ ਜਾਂਦਾ ਹੈ ਕਿ ਇਹ ਮਰਜ਼ੀ ਵਾਲੀ ਗੱਲ ਸੀ। ਉਹੀ ਤਾਂ, ਜੇ ਇੱਕ ਛੋਟੇ ਬੱਚੇ ਨੂੰ ਜਿਸ ਦਾ ਪਰਿਵਾਰ ਖਤਮ ਹੋ ਗਿਆ ਹੋਵੇ, ਉਸ ਨੂੰ ਆਪਣੀ ਮਾਂ ਤੋਂ ਦੂਰ ਕਰਕੇ ਸਿਰਫ ਵਿਦੇਸ਼ੀ ਅਧਿਆਪਕਾਂ ਅਤੇ ਰੱਖਿਅਕਾਂ ਦੇ ਘੇਰੇ ਵਿੱਚ ਰੱਖਿਆ ਜਾਵੇ, ਤਾਂ ਉਹ ਬੱਚਾ ਉਹੀ ਕਰੇਗਾ ਜੋ ਉਸ ਨੂੰ ਸੁਰੱਖਿਅਤ ਰੱਖ ਸਕੇ। ਇਹ ਤਾਂ ਪੂਰੀ ਤਰ੍ਹਾਂ ਬ੍ਰੇਨ ਵਾਸ਼ਿੰਗ ਦਾ ਮਾਮਲਾ ਲੱਗਦਾ ਹੈ। ਬਿਲਕੁਲ। ਜਦੋਂ ਅਸੀਂ ਮਨੋਵਿਗਿਆਨਿਕ ਦਬਾਅ ਦੀ ਗੱਲ ਕਰਦੇ ਹਾਂ ਤਾਂ ਇਹ ਹਮੇਸ਼ਾ ਤਾਕਤ ਦੀ ਵਰਤੋਂ ਨਾਲ ਨਹੀਂ ਹੁੰਦਾ। ਜਦੋਂ ਇੱਕ ਬੱਚੇ ਦੇ ਆਲੇ-ਦੁਆਲੇ ਦੀ ਪੂਰੀ ਦੁਨੀਆ ਹੀ ਬਦਲ ਦਿੱਤੀ ਜਾਵੇ ਤਾਂ ਉਹ ਕੁਦਰਤੀ ਤੌਰ ਤੇ ਉਸ ਨਵੇਂ ਸਿਸਟਮ ਨੂੰ ਅਪਣਾ ਲੈਂਦਾ ਹੈ ਜੋ ਉਸ ਨੂੰ ਸਹੀ ਜਾਪਦਾ ਹੈ। ਅਤੇ ਇਸੇ ਰੱਖਿਅਕ ਵਾਲੇ ਭੁਲੇਖੇ ਦਾ ਸਭ ਤੋਂ ਵੱਡਾ ਨਾਟਕ 1851 ਦੀ ਲੰਡਨ ਪ੍ਰਦਰਸ਼ਨੀ ਵਿੱਚ ਖੇਡਿਆ ਗਿਆ, ਹਨਾ? ਹਾਂ, ਉਹ ਘਟਨਾ ਬਹੁਤ ਹੀ ਅਹਿਮ ਹੈ। ਉੱਥੇ ਇੱਕ 13 ਸਾਲ ਦੇ ਬੱਚੇ ਕੋਲੋਂ, ਦਲੀਪ ਸਿੰਘ ਕੋਲੋਂ, ਦੁਨੀਆ ਦਾ ਸਭ ਤੋਂ ਕੀਮਤੀ ਕੋਹੀਨੂਰ ਹੀਰਾ ਮਹਾਰਾਣੀ ਵਿਕਟੋਰੀਆ ਨੂੰ ਇੱਕ ਤੋਹਫੇ ਵਜੋਂ ਦਿਵਾਇਆ ਗਿਆ। ਬਾਪ ਰੇ! ਜੇ ਅਸੀਂ ਅੱਜ ਦੇ ਹਿਸਾਬ ਨਾਲ ਦੇਖੀਏ ਨਾ, ਤਾਂ ਉਸ ਹੀਰੇ ਦੀ ਕੀਮਤ ਕੋਈ 1500 ਤੋਂ 2000 ਕਰੋੜ ਰੁਪਏ ਬਣਦੀ ਹੈ। ਪਰ ਮੈਨੂੰ ਲੱਗਦਾ ਹੈ ਸਿਰਫ ਪੈਸੇ ਦਾ ਮਾਮਲਾ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਿਆਸੀ ਫੋਟੋ-op ਸੀ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਹ ਦੁਨੀਆ ਨੂੰ ਦਿਖਾਉਣਾ ਸੀ ਕਿ ਪੰਜਾਬ ਦਾ ਅਸਲ ਵਾਰਿਸ ਆਪਣੀ ਖੁਸ਼ੀ ਨਾਲ ਆਪਣੀ ਪ੍ਰਭੂਸੱਤਾ ਬ੍ਰਿਟਿਸ਼ ਤਾਜ ਦੇ ਹਵਾਲੇ ਕਰ ਰਿਹਾ ਹੈ। ਇਹ ਸਾਮਰਾਜੀ ਪ੍ਰਚਾਰ ਦੀ ਬਹੁਤ ਵੱਡੀ ਜਿੱਤ ਸੀ। ਅੱਛਾ, ਅਤੇ ਫਿਰ ਇਹ ਯਕੀਨੀ ਬਣਾਇਆ ਗਿਆ ਕਿ ਦਲੀਪ ਸਿੰਘ ਕਦੇ ਵੀ ਭਾਰਤ ਵਾਪਸ ਨਾ ਆ ਸਕੇ। ਉਸ ਨੂੰ ਇੰਗਲੈਂਡ ਦੇ ਐਲਵੇਡਨ ਸਟੇਟ ਵਿੱਚ ਰੱਖਿਆ ਗਿਆ, ਜਿਸ ਨੂੰ ਆਪਾਂ ਇੱਕ ਸੋਨੇ ਦਾ ਪਿੰਜਰਾ ਕਹਿ ਸਕਦੇ ਹਾਂ। ਹਾਂ, ਉਸ ਨੂੰ ਹਰ ਤਰ੍ਹਾਂ ਦੀ ਸ਼ਾਹੀ ਸਹੂਲਤ ਦਿੱਤੀ ਗਈ, ਪਰ ਉਸ ਕੋਲ ਉਸ ਦਾ ਪੰਜਾਬ ਖੋਲਿਆ ਗਿਆ। ਇੱਥੋਂ ਤੱਕ ਕਿ ਉਸ ਦਾ ਵਿਆਹ ਵੀ ਇੱਕ ਮਿਸਰੀ ਜਰਮਨ ਈਸਾਈ ਔਰਤ ਬਾਂਬਾ ਮਿਊਲਰ ਨਾਲ ਕਰਵਾਇਆ ਗਿਆ ਤਾਂ ਜੋ ਪੰਜਾਬ ਨਾਲ ਕੋਈ ਰਿਸ਼ਤਾ ਨਾ ਜੋੜ ਸਕੇ। ਪਰ ਦੇਖੋ, ਇਨਸਾਨ ਆਪਣੀਆਂ ਜੜ੍ਹਾਂ ਤੋਂ ਕਿੰਨੀ ਦੇਰ ਭੱਜ ਸਕਦਾ ਹੈ। ਆਖਿਰਕਾਰ ਦਲੀਪ ਸਿੰਘ ਨੂੰ ਇਸ ਗੁਲਾਮੀ ਦਾ ਅਹਿਸਾਸ ਹੋਇਆ। ਉਸਨੇ ਮੁੜ ਆਪਣਾ ਧਰਮ ਅਪਣਾਇਆ ਅਤੇ ਰੂਸ ਦੇ ਜ਼ਾਰ ਅਲੈਗਜ਼ੈਂਡਰ III ਨਾਲ ਮਿਲ ਕੇ ਪੰਜਾਬ ਨੂੰ ਆਜ਼ਾਦ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ। ਪਰ ਬ੍ਰਿਟਿਸ਼ ਖੁਫੀਆ ਤੰਤਰ ਉਸ ਵੇਲੇ ਬਹੁਤ ਸਰਗਰਮ ਸੀ। ਉਹਨਾਂ ਨੇ ਉਸ ਨੂੰ ਯਮਨ ਵਿੱਚ ਹੀ ਰੋਕ ਲਿਆ, ਜਿਸ ਨਾਲ ਉਸ ਦੀ ਬਗਾਵਤ ਉੱਥੇ ਹੀ ਦਬ ਗਈ। ਅਤੇ ਫਿਰ 1893 ਵਿੱਚ ਪੈਰਿਸ ਦੇ ਇੱਕ ਹੋਟਲ ਵਿੱਚ ਇਕੱਲਿਆਂ ਉਸ ਦੀ ਮੌਤ ਹੋ ਜਾਂਦੀ ਹੈ।
ਇੱਥੇ ਆ ਕੇ ਮੈਂ ਸਰੋਤਾਂ ਵਿੱਚ ਫਿਰ ਤੋਂ ਉਹੀ ਸ਼ੱਕੀ ਕਾਰਨ ਪੜੇ। ਸਰਕਾਰੀ ਦਸਤਾਵੇਜ਼ਾਂ ਮੁਤਾਬਿਕ ਮੌਤ ਦਾ ਕਾਰਨ ਅਧਰੰਗ ਸੀ। ਬਿਲਕੁਲ ਆਪਣੇ ਪਿਤਾ ਵਾਂਗ। ਹਾਂ, ਪਿਤਾ ਨੂੰ ਵੀ ਅਧਰੰਗ, ਪੁੱਤਰ ਨੂੰ ਵੀ ਅਧਰੰਗ, ਬਿਨਾਂ ਕਿਸੇ ਪੋਸਟਮਾਰਟਮ ਤੋਂ ਇਕੱਲਿਆਂ ਮਰਨਾ। ਮਤਲਬ ਇਹ ਸਭ ਇਨਾ ਮਿਲਦਾ-ਜੁਲਦਾ ਹੈ ਕਿ ਇਸ ਨੂੰ ਮਹਿਜ਼ ਇਤਫਾਕ ਮੰਨਣਾ ਬਹੁਤ ਮੁਸ਼ਕਿਲ ਹੈ। ਜੇਕਰ ਅਸੀਂ ਇਸ ਨੂੰ ਸਿਰਫ ਇੱਕ ਵਿਅਕਤੀ ਦੀ ਮੌਤ ਤੱਕ ਸੀਮਿਤ ਰੱਖੀਏ ਤਾਂ ਸ਼ਾਇਦ ਕੋਈ ਇਸ ਨੂੰ ਇਤਫਾਕ ਕਹਿ ਵੀ ਦੇਵੇ, ਪਰ ਅਸਲ ਵਿੱਚ ਇਸ ਕਹਾਣੀ ਦਾ ਸਭ ਤੋਂ ਗੰਭੀਰ ਹਿੱਸਾ ਹੁਣ ਸ਼ੁਰੂ ਹੁੰਦਾ ਹੈ। ਇਹ ਹੈ ਇਸ ਖਾਨਦਾਨ ਦੇ ਜੈਵਿਕ ਖਾਤਮੇ ਦਾ ਪਹਿਲੂ। ਦਲੀਪ ਸਿੰਘ ਦੇ ਕੁੱਲ 8 ਬੱਚੇ ਸਨ। 8 ਬੱਚੇ? ਹਾਂ, ਵਿਕਟਰ, ਫਰੈਡਰਿਕ, ਬਾਂਬਾ, ਕੈਥਰੀਨ, ਸੋਫੀਆ, ਐਲਬਰਟ ਐਡਵਰਡ ਆਦਿ। ਜੇਕਰ ਬ੍ਰਿਟਿਸ਼ ਰਾਜ ਇੰਨਾ ਹੀ ਸੁਰੱਖਿਅਤ ਸੀ ਤਾਂ ਇਹ ਕਿਵੇਂ ਹੋ ਸਕਦਾ ਹੈ ਕਿ ਇਹਨਾਂ 8 ਬੱਚਿਆਂ ਵਿੱਚੋਂ ਅੱਗੇ ਕਿਸੇ ਦਾ ਵੀ ਕੋਈ ਬੱਚਾ ਨਾ ਹੋਵੇ, ਇੱਕ ਵੀ ਵਾਰਿਸ ਪੈਦਾ ਨਹੀਂ ਹੋਇਆ? ਰੁਕੋ, ਮੈਂ ਇੱਥੇ ਥੋੜਾ ਸਵਾਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਇੱਥੇ ਕੁਝ ਜ਼ਿਆਦਾ ਹੀ ਸਾਜ਼ਿਸ਼ੀ ਸਿਧਾਂਤਾਂ ਵੱਲ ਤਾਂ ਨਹੀਂ ਜਾ ਰਹੇ? ਮੇਰਾ ਮਤਲਬ ਹੈ 1800 ਅਤੇ 1900 ਦੇ ਦਹਾਕੇ ਵਿੱਚ ਮੈਡੀਕਲ ਵਿਗਿਆਨ ਇੰਨਾ ਵਿਕਸਿਤ ਤਾਂ ਹੈ ਨਹੀਂ ਸੀ। ਤੁਹਾਡੀ ਗੱਲ ਵਿੱਚ ਵਜ਼ਨ ਹੈ। ਹਨਾ? ਬੱਚਿਆਂ ਦਾ ਨਾ ਹੋਣਾ ਜਾਂ ਬਿਮਾਰੀਆਂ ਕਾਰਨ ਮੌਤ ਹੋ ਜਾਣਾ ਆਮ ਗੱਲ ਸੀ ਉਸ ਵੇਲੇ। ਇੱਕ ਤੋਂ ਬੱਚਿਆਂ ਦਾ ਵਾਰਿਸ ਨਾ ਹੋਣਾ ਕੁਦਰਤੀ ਹੋ ਸਕਦਾ ਹੈ। ਫਿਰ ਅਸੀਂ ਇਸ ਨੂੰ ਸਿੱਧਾ ਬ੍ਰਿਟਿਸ਼ ਸਰਕਾਰ ਦੀ ਸਾਜ਼ਿਸ਼ ਕਿਵੇਂ ਕਹਿ ਸਕਦੇ ਹਾਂ? ਮੈਂ ਤੁਹਾਡੀ ਗੱਲ ਸਮਝਦਾ ਹਾਂ ਅਤੇ ਇਤਿਹਾਸ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਪਰਖਣਾ ਚਾਹੀਦਾ ਹੈ। ਜੇਕਰ ਇਹ ਸਿਰਫ 1 ਜਾਂ 2 ਬੱਚਿਆਂ ਦੀ ਗੱਲ ਹੁੰਦੀ ਤਾਂ ਅਸੀਂ ਇਸ ਨੂੰ ਕੁਦਰਤੀ ਕਾਰਨ ਮੰਨ ਲੈਂਦੇ, ਪਰ ਅੰਕੜਿਆਂ ਦੇ ਨਜ਼ਰੀਏ ਤੋਂ 8 ਸਿਹਤਮੰਦ ਬੱਚਿਆਂ ਦਾ ਵਿਆਹੇ ਜਾਣਾ ਅਤੇ ਫਿਰ ਵੀ ਇੱਕ ਵੀ ਬੱਚੇ ਦਾ ਅੱਗੇ ਪੈਦਾ ਨਾ ਹੋਣਾ, ਇਹ ਲਗਭਗ ਅਸੰਭਵ ਹੈ। ਅੱਛਾ, ਤਾਂ ਕੀ ਸਰੋਤਾਂ ਵਿੱਚ ਇਸ ਬਾਰੇ ਕੋਈ ਠੋਸ ਸਬੂਤ ਹੈ? ਬਿਲਕੁਲ, ਸਰੋਤਾਂ ਵਿੱਚ ਇਸ ਦੇ 3 ਬਹੁਤ ਹੀ ਠੋਸ ਹਵਾਲੇ ਮੌਜੂਦ ਹਨ। ਪਹਿਲਾ ਤੱਤ ਉਹਨਾਂ ਮੌਤਾਂ ਦੇ ਪੈਟਰਨਸ ਬਾਰੇ ਹੈ। ਰਾਜਕੁਮਾਰੀ ਸੋਫੀਆ, ਜੋ ਔਰਤਾਂ ਦੇ ਹੱਕਾਂ ਲਈ ਲੜਨ ਵਾਲੀ ਕਾਰਕੁਨ ਸੀ, ਅਤੇ ਉਸ ਦੀ ਭੈਣ ਕੈਥਰੀਨ, ਦੋਵਾਂ ਦੀ ਮੌਤ ਨੀਂਦ ਵਿੱਚ ਹੋਈ ਦੱਸੀ ਜਾਂਦੀ ਹੈ। ਕੋਈ ਗਵਾਹ ਨਹੀਂ, ਕੋਈ ਜਾਂਚ ਨਹੀਂ। ਇਹ ਭਗਵਾਨ! ਅਤੇ ਬਾਕੀ 2 ਤੱਥ ਕੀ ਹਨ? ਦੂਜਾ ਤੱਤ ਇਤਿਹਾਸਕਾਰ ਪੀਟਰ ਬੈਂਸ ਦੇ ਰਿਕਾਰਡਾਂ ਵਿੱਚ ਦਰਜ ਹੈ। ਦਲੀਪ ਸਿੰਘ ਦੀ ਸਭ ਤੋਂ ਵੱਡੀ ਧੀ ਰਾਜਕੁਮਾਰੀ ਬਾਂਬਾ ਨੇ ਲਾਹੌਰ ਦੇ ਉੱਗੇ ਫਕੀਰ ਪਰਿਵਾਰ ਨੂੰ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਭਿਆਨਕ ਸੱਚ ਦੱਸਿਆ ਸੀ। ਇੱਥੇ ਮੈਂ ਸਰੋਤਿਆਂ ਨੂੰ ਦੱਸਣਾ ਚਾਹਾਂਗੀ ਕਿ ਫਕੀਰ ਪਰਿਵਾਰ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਭਰੋਸੇਮੰਦ ਵਜ਼ੀਰਾਂ ਦਾ ਪਰਿਵਾਰ ਸੀ। ਇਸ ਲਈ ਰਾਜਕੁਮਾਰੀ ਦਾ ਉਹਨਾਂ ਕੋਲ ਇਹ ਖੁਲਾਸਾ ਕਰਨਾ ਬਹੁਤ ਵੱਡੀ ਗੱਲ ਹੈ। ਤਾਂ ਬਾਂਬਾ ਨੇ ਕੀ ਦੱਸਿਆ ਸੀ ਉਹਨਾਂ ਨੂੰ? ਬਾਂਬਾ ਨੇ ਦੱਸਿਆ ਕਿ ਜਦੋਂ ਸਾਰੇ ਭੈਣ-ਭਰਾ ਛੋਟੇ ਸਨ ਅਤੇ ਇੰਗਲੈਂਡ ਵਿੱਚ ਰਹਿ ਰਹੇ ਸਨ ਤਾਂ ਉਹਨਾਂ ਦੇ ਅੰਗਰੇਜ਼ ਰਸੋਈਏ ਜਾਣਬੁੱਝ ਕੇ ਉਹਨਾਂ ਦੀ ਖੁਰਾਕ ਵਿੱਚ ਲਗਾਤਾਰ ਅਜਿਹੇ ਪਦਾਰਥ ਮਿਲਾਉਂਦੇ ਰਹੇ ਜਿਨ੍ਹਾਂ ਦਾ ਮਕਸਦ ਉਹਨਾਂ ਨੂੰ ਬਾਂਝ ਬਣਾਉਣਾ ਸੀ। ਸੱਚੀ? ਇਹ ਤਾਂ ਬਹੁਤ ਹੀ ਖੌਫਨਾਕ ਹੈ। ਮਤਲਬ ਉਹਨਾਂ ਨੂੰ ਅੰਦਰੋਂ ਖੋਖਲਾ ਕੀਤਾ ਜਾ ਰਿਹਾ ਸੀ। ਹਾਂ, ਇਹ ਕੋਈ ਬਾਰੀ ਅੰਦਾਜ਼ਾ ਨਹੀਂ ਸੀ। ਇਹ ਉਸ ਪਰਿਵਾਰ ਦੀ ਇੱਕ ਜਿਉਂਦੀ ਜਾਗਦੀ ਮੈਂਬਰ ਦਾ ਆਪਣਾ ਬਿਆਨ ਸੀ। ਯਾਰ, ਇਹ ਤਾਂ ਇੰਜ ਹੈ ਜਿਵੇਂ ਤੁਸੀਂ ਸਿਰਫ ਕਿਸੇ ਰੁੱਖ ਦੀਆਂ ਟਾਹਣੀਆਂ ਨਹੀਂ ਵੱਢ ਰਹੇ, ਸਗੋਂ ਬੜੇ ਧੀਰਜ ਨਾਲ ਲਗਾਤਾਰ ਉਸ ਦੀਆਂ ਜੜ੍ਹਾਂ ਵਿੱਚ ਜ਼ਹਿਰ ਪਾ ਰਹੇ ਹੋ ਤਾਂ ਜੋ ਉਹ ਰੁੱਖ ਕਦੇ ਦੁਬਾਰਾ ਜ਼ਮੀਨ ਵਿੱਚੋਂ ਪੁੰਗਰ ਹੀ ਨਾ ਸਕੇ। ਇਹ ਉਦਾਹਰਨ ਬਿਲਕੁਲ ਢੁਕਵੀਂ ਹੈ। ਅਤੇ ਜੇਕਰ ਕਿਸੇ ਨੂੰ ਰਾਜਕੁਮਾਰੀ ਬਾਂਬਾ ਦੇ ਬਿਆਨ ਤੇ ਸ਼ੱਕ ਵੀ ਹੋਵੇ ਤਾਂ ਤੀਜਾ ਤੱਥ ਸਿੱਧਾ ਬ੍ਰਿਟਿਸ਼ ਸ਼ਾਹੀ ਦਰਬਾਰ ਤੋਂ ਆਉਂਦਾ ਹੈ। ਉਹ ਕੀ ਹੈ? ਜਦੋਂ ਪ੍ਰਿੰਸ ਵਿਕਟਰ ਦਾ ਵਿਆਹ ਇੱਕ ਬ੍ਰਿਟਿਸ਼ ਔਰਤ ਲੇਡੀ ਐਨੀ ਕੋਵੈਂਟਰੀ ਨਾਲ ਹੋਇਆ ਤਾਂ ਮਹਾਰਾਣੀ ਵਿਕਟੋਰੀਆ ਨੇ ਸਿੱਧੇ ਤੌਰ ਤੇ ਲੇਡੀ ਐਨੀ ਨੂੰ ਇੱਕ ਬਹੁਤ ਹੀ ਸਪਸ਼ਟ ਹੁਕਮ ਦਿੱਤਾ ਸੀ। ਉਸਨੇ ਕਿਹਾ ਸੀ, ਕਦੇ ਵੀ ਸ਼ਹਿਜ਼ਾਦੇ ਨਾਲ ਬੱਚੇ ਪੈਦਾ ਨਾ ਕਰਿਓ। ਕੀ ਮਤਲਬ? ਸਿੱਧਾ ਹੁਕਮ? ਹਾਂਜੀ, ਸਿੱਧਾ ਹੁਕਮ। ਅਤੇ ਬ੍ਰਿਟਿਸ਼ ਇੰਡੀਆ ਆਫਿਸ ਦੀਆਂ ਫਾਈਲਾਂ ਇਹ ਸਾਬਤ ਕਰਦੀਆਂ ਹਨ ਕਿ ਪੂਰੇ ਪਰਿਵਾਰ ਦੀ ਹਰ ਵੇਲੇ ਸਖਤ ਨਿਗਰਾਨੀ ਕੀਤੀ ਜਾਂਦੀ ਸੀ। ਇਹ ਕੋਈ ਅਚਾਨਕ ਵਾਪਰੀਆਂ ਘਟਨਾਵਾਂ ਨਹੀਂ ਸਨ, ਸਗੋਂ ਇਹ ਸਰਕਾਰੀ ਪੱਧਰ ਤੇ ਪ੍ਰਵਾਨਿਤ ਨੀਤੀ ਸੀ। ਤਾਂ ਫਿਰ ਇਸ ਸਭ ਦਾ ਅਸਲ ਮਤਲਬ ਕੀ ਬਣਦਾ ਹੈ? ਮੇਰਾ ਮਤਲਬ ਹੈ, ਪਹਿਲਾਂ ਮਹਾਰਾਜਾ ਨੂੰ ਹਟਾਇਆ, ਫਿਰ ਨੌਜਵਾਨ ਵਾਰਿਸਾਂ ਨੂੰ ਮਾਰਿਆ, ਇੱਕ ਛੋਟੇ ਬੱਚੇ ਦਾ ਧਰਮ ਬਦਲਿਆ ਅਤੇ ਫਿਰ ਕਈ ਦਹਾਕਿਆਂ ਤੱਕ ਇਹ ਯਕੀਨੀ ਬਣਾਇਆ ਕਿ ਉਸਦੇ ਬੱਚੇ ਅੱਗੇ ਪੈਦਾ ਨਾ ਹੋਣ। ਇੱਕ ਇੰਨਾ ਵੱਡਾ ਸਾਮਰਾਜ ਇੱਕ ਇਕੱਲੇ ਪਰਿਵਾਰ ਪਿੱਛੇ ਇੰਨੇ ਲੰਬੇ ਸਮੇਂ ਤੱਕ ਕਿਉਂ ਪਿਆ ਰਿਹਾ? ਇਸ ਦਾ ਕਾਰਨ ਕੋਈ ਨਿੱਜੀ ਦੁਸ਼ਮਣੀ ਤਾਂ ਹੋ ਨਹੀਂ ਸਕਦੀ? ਤੁਸੀਂ ਬਿਲਕੁਲ ਸਹੀ ਸਵਾਲ ਪੁੱਛਿਆ। ਇਸ ਦਾ ਜਵਾਬ ਹੈ ਭੂ-ਰਾਜਨੀਤੀ ਅਤੇ ਕਾਨੂੰਨੀ ਹੱਕ। ਅਸਲ ਕਾਰਨ ਉਹ ਜ਼ਮੀਨ ਸੀ ਜਿਸ ਤੇ ਬ੍ਰਿਟਿਸ਼ ਸਾਮਰਾਜ ਨੇ ਕਬਜ਼ਾ ਕੀਤਾ ਸੀ। 1839 ਦਾ ਨਕਸ਼ਾ ਦੇਖੀਏ ਤਾਂ ਰਣਜੀਤ ਸਿੰਘ ਦਾ ਸਾਮਰਾਜ ਪੂਰੇ ਪੰਜਾਬ, ਕਸ਼ਮੀਰ, ਖੈਬਰ ਪਖਤੂਨਖਵਾ, ਲੱਦਾਖ, ਗਿਲਗਿਤ-ਬਾਲਟਿਸਤਾਨ ਅਤੇ ਸਿੰਧ ਦੇ ਕੁਝ ਹਿੱਸਿਆਂ ਤੱਕ ਫੈਲਿਆ ਹੋਇਆ ਸੀ। ਅਤੇ ਜਦੋਂ ਅੰਗਰੇਜ਼ਾਂ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਦੇ ਟੁਕੜੇ ਕਰਨੇ ਸ਼ੁਰੂ ਕੀਤੇ, ਹਨਾ? ਬਿਲਕੁਲ।
ਮੈਂ ਸਰੋਤਾਂ ਵਿੱਚ 1846 ਦੀ ਅੰਮ੍ਰਿਤਸਰ ਦੀ ਸੰਧੀ ਬਾਰੇ ਪੜ੍ਹ ਰਹੀ ਸੀ। ਇਸ ਸੰਧੀ ਤਹਿਤ ਬ੍ਰਿਟਿਸ਼ ਨੇ ਪੂਰਾ ਕਸ਼ਮੀਰ ਗੁਲਾਬ ਸਿੰਘ ਡੋਗਰਾ ਨੂੰ ਸਿਰਫ 75 ਲੱਖ ਰੁਪਏ ਵਿੱਚ ਵੇਚ ਦਿੱਤਾ ਸੀ। ਹਾਂ, ਜ਼ਰਾ ਸੋਚੋ, ਅੱਜ ਦੇ ਸਮੇਂ ਵਿੱਚ ਚੰਡੀਗੜ੍ਹ ਜਾਂ ਲੁਧਿਆਣੇ ਵਿੱਚ ਇੱਕ ਵਧੀਆ ਕੋਠੀ 75 ਲੱਖ ਵਿੱਚ ਨਹੀਂ ਮਿਲਦੀ ਅਤੇ ਉਹਨਾਂ ਨੇ ਪੂਰਾ ਕਸ਼ਮੀਰ ਵੇਚ ਦਿੱਤਾ। ਇਹ ਰਕਮ ਤਾਂ ਉਸ ਕੋਹੀਨੂਰ ਹੀਰੇ ਦੀ ਕੀਮਤ ਦਾ ਛੋਟਾ ਜਿਹਾ ਹਿੱਸਾ ਵੀ ਨਹੀਂ ਸੀ ਜੋ ਉਹਨਾਂ ਨੇ ਦਲੀਪ ਸਿੰਘ ਕੋਲੋਂ ਖੋਇਆ ਸੀ। ਇਹ ਤਾਂ ਪੂਰੀ ਤਰ੍ਹਾਂ ਧੱਕੇਸ਼ਾਹੀ ਸੀ। ਅਤੇ ਇਹੀ ਧੱਕੇਸ਼ਾਹੀ ਬ੍ਰਿਟਿਸ਼ ਸਾਮਰਾਜ ਨੂੰ ਅੰਦਰੋਂ ਡਰਾਉਂਦੀ ਸੀ। ਉਹ ਜਾਣਦੇ ਸਨ ਕਿ ਜਿਵੇਂ-ਜਿਵੇਂ ਦੁਨੀਆ ਬਦਲ ਰਹੀ ਹੈ, ਅੰਤਰਰਾਸ਼ਟਰੀ ਕਾਨੂੰਨ ਬਣ ਰਹੇ ਹਨ। ਜੇਕਰ ਭਵਿੱਖ ਵਿੱਚ ਸੰਯੁਕਤ ਰਾਸ਼ਟਰ ਵਰਗੀ ਕੋਈ ਸੰਸਥਾ ਬਣਦੀ ਹੈ ਤਾਂ ਇਹਨਾਂ ਸੰਧੀਆਂ ਨੂੰ ਅੰਤਰਰਾਸ਼ਟਰੀ ਅਦਾਲਤਾਂ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ। ਅੱਛਾ, ਮਤਲਬ ਕਿਸੇ ਵੀ ਸੰਧੀ ਨੂੰ ਕਾਨੂੰਨੀ ਤੌਰ ਤੇ ਚੁਣੌਤੀ ਸਿਰਫ ਉਹੀ ਦੇ ਸਕਦਾ ਹੈ ਜੋ ਉਸ ਸਾਮਰਾਜ ਦਾ ਅਸਲ ਕਾਨੂੰਨੀ ਵਾਰਿਸ ਹੋਵੇ। ਬਿਲਕੁਲ ਸਹੀ ਫੜਿਆ ਤੁਸੀਂ। ਜੇਕਰ ਦਲੀਪ ਸਿੰਘ ਦੀ ਲਾਈਨ ਦਾ ਕੋਈ ਵੀ ਵਾਰਿਸ ਜ਼ਿੰਦਾ ਹੁੰਦਾ ਤਾਂ ਉਹ ਅੰਤਰਰਾਸ਼ਟਰੀ ਅਦਾਲਤ ਵਿੱਚ ਦਾਅਵਾ ਕਰ ਸਕਦਾ ਸੀ। ਕਮਾਲ ਦੀ ਗੱਲ ਹੈ। ਇਸ ਦਾ ਮਤਲਬ ਬ੍ਰਿਟਿਸ਼ ਸਾਮਰਾਜ ਨੇ ਸਿਰਫ ਲੋਕਾਂ ਨੂੰ ਨਹੀਂ ਮਾਰਿਆ, ਉਹਨਾਂ ਨੇ ਦਹਾਕਿਆਂ ਪਹਿਲਾਂ ਹੀ ਭਵਿੱਖ ਦੀ ਇੱਕ ਬਹੁਤ ਵੱਡੀ ਕਾਨੂੰਨੀ ਸਮੱਸਿਆ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ। ਇਹ ਨਿਰੋਲ ਰੂਪ ਵਿੱਚ ਉਹਨਾਂ ਦੀ ਰਾਜਨੀਤਿਕ ਅਤੇ ਭੂਗੋਲਿਕ ਇੰਸ਼ੋਰੈਂਸ ਸੀ। ਉਹਨਾਂ ਨੇ ਇਸ ਖਾਨਦਾਨ ਨੂੰ ਜੜੋਂ ਖਤਮ ਕਰਕੇ ਇਹ ਯਕੀਨੀ ਬਣਾਇਆ ਕਿ ਵਿਸ਼ਵ ਪੱਧਰ ਤੇ ਉਹਨਾਂ ਸਰਹੱਦਾਂ ਤੇ ਮੁੜ ਦਾਅਵਾ ਕਰਨ ਵਾਲਾ ਕੋਈ ਕਾਨੂੰਨੀ ਦਾਅਵੇਦਾਰ ਜ਼ਿੰਦਾ ਹੀ ਨਾ ਬਚੇ। ਇਹ ਸੱਚਮੁੱਚ ਇਤਿਹਾਸ ਨੂੰ ਦੇਖਣ ਦਾ ਇੱਕ ਬਹੁਤ ਹੀ ਹੈਰਾਨੀਜਨਕ ਨਜ਼ਰੀਆ ਹੈ। ਜੇ ਅਸੀਂ ਅੱਜ ਦੀ ਇਸ ਪੂਰੀ ਚਰਚਾ ਦਾ ਸਾਰ ਕੱਢੀਏ ਤਾਂ ਗੱਲ ਮਹਾਰਾਜਾ ਨੂੰ ਆਏ ਅਧਰੰਗ ਦੇ ਦੌਰੇ ਤੋਂ ਸ਼ੁਰੂ ਹੁੰਦੀ ਹੈ। ਫਿਰ ਅਸੀਂ ਦੇਖਿਆ ਕਿ ਕਿਵੇਂ ਮਜ਼ਬੂਤ ਵਾਰਿਸਾਂ ਨੂੰ ਹਟਾਇਆ ਗਿਆ, ਬੱਚੇ ਦੀ ਪਹਿਚਾਣ ਮਿਟਾਈ ਗਈ ਅਤੇ ਅੰਤ ਵਿੱਚ ਖੁਰਾਕ ਵਿੱਚ ਮਿਲਾਏ ਗਏ ਪਦਾਰਥਾਂ ਨਾਲ ਨਸਲਕੁਸ਼ੀ ਕੀਤੀ ਗਈ। ਅਤੇ ਸਭ ਤੋਂ ਵੱਡੀ ਗੱਲ ਜੋ ਸਾਡੇ ਸਰੋਤਿਆਂ ਲਈ ਸਮਝਣੀ ਜ਼ਰੂਰੀ ਹੈ, ਉਹ ਇਹ ਹੈ ਕਿ ਇਹ ਸਿਰਫ ਇਤਿਹਾਸ ਦੀ ਕੋਈ ਪੁਰਾਣੀ ਕਹਾਣੀ ਨਹੀਂ ਹੈ। ਬਿਲਕੁਲ ਨਹੀਂ। ਅੱਜ ਅਸੀਂ ਖਬਰਾਂ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਾਲੇ ਕਸ਼ਮੀਰ ਦਾ ਜੋ ਵਿਵਾਦ ਦੇਖਦੇ ਹਾਂ ਜਾਂ ਭਾਰਤ ਅਤੇ ਚੀਨ ਵਿਚਾਲੇ ਲੱਦਾਖ ਦਾ ਜੋ ਮਸਲਾ ਚੱਲ ਰਿਹਾ ਹੈ, ਇਹ ਸਭ ਉਹੀ ਹਿੱਸੇ ਹਨ ਜੋ ਕਦੇ ਰਣਜੀਤ ਸਿੰਘ ਦੇ ਸਾਮਰਾਜ ਦਾ ਹਿੱਸਾ ਸਨ। ਜੇਕਰ ਇਹ ਖਾਨਦਾਨ ਬਚ ਜਾਂਦਾ ਤਾਂ ਯਕੀਨਨ ਅੱਜ ਏਸ਼ੀਆ ਦਾ ਨਕਸ਼ਾ ਕੁਝ ਹੋਰ ਹੀ ਹੋਣਾ ਸੀ। ਬਿਲਕੁਲ। ਅਤੇ ਅੰਤ ਵਿੱਚ ਇਹਨਾਂ ਸਾਰੇ ਸਰੋਤਾਂ ਨੂੰ ਪੜ੍ਹਨ ਤੋਂ ਬਾਅਦ ਮੇਰੇ ਮਨ ਵਿੱਚ ਇੱਕ ਅਜਿਹਾ ਵਿਚਾਰ ਆ ਰਿਹਾ ਹੈ ਜੋ ਇਹਨਾਂ ਦਸਤਾਵੇਜ਼ਾਂ ਵਿੱਚ ਸਿੱਧਾ ਲਿਖਿਆ ਤਾਂ ਨਹੀਂ ਹੈ, ਪਰ ਇਹ ਸਾਰੀ ਕਹਾਣੀ ਸੁਣਨ ਤੋਂ ਬਾਅਦ ਆਪਣੇ ਆਪ ਪੈਦਾ ਹੁੰਦਾ ਹੈ। ਉਹ ਕੀ ਹੈ? ਜੇਕਰ ਅੱਜ ਦਾ ਅੰਤਰਰਾਸ਼ਟਰੀ ਕਾਨੂੰਨ ਇਤਿਹਾਸਿਕ ਬੇਇਨਸਾਫੀਆਂ ਨੂੰ ਮੁੜ ਵਿਚਾਰਨ ਦੀ ਇਜਾਜ਼ਤ ਦਿੰਦਾ ਹੈ ਅਤੇ ਜੇਕਰ ਇਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸੇ ਰਾਜਵੰਸ਼ ਦਾ ਖਾਤਮਾ ਕੁਦਰਤੀ ਨਹੀਂ ਸਗੋਂ ਯੋਜਨਾਬੱਧ ਤਰੀਕੇ ਨਾਲ ਜ਼ਹਿਰ ਅਤੇ ਸਾਜ਼ਿਸ਼ਾਂ ਰਾਹੀਂ ਕੀਤਾ ਗਿਆ ਸੀ, ਤਾਂ ਕੀ ਉਸ ਸਾਮਰਾਜ ਦੇ ਸੱਭਿਆਚਾਰਕ ਜਾਂ ਅਧਿਆਤਮਿਕ ਵਾਰਿਸਾਂ ਦਾ ਅੱਜ ਵੀ ਉਸ ਮਹਾਨ ਵਿਰਾਸਤ ਤੇ ਕੋਈ ਨੈਤਿਕ ਜਾਂ ਕਾਨੂੰਨੀ ਹੱਕ ਬਣਦਾ ਹੈ? ਮਤਲਬ ਜਦੋਂ ਕਾਨੂੰਨੀ ਵਾਰਿਸਾਂ ਨੂੰ ਸਾਜ਼ਿਸ਼ ਨਾਲ ਮਿਟਾ ਦਿੱਤਾ ਜਾਵੇ ਤਾਂ ਕੀ ਕੋਈ ਕੌਮ ਆਪ ਅੱਗੇ ਆ ਕੇ ਆਪਣੀ ਉਸ ਖੁਸੀ ਹੋਈ ਵਿਰਾਸਤ ਦੀ ਦਾਅਵੇਦਾਰ ਬਣ ਸਕਦੀ ਹੈ? ਇਹ ਇੱਕ ਅਜਿਹਾ ਡੂੰਘਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਕਿਸੇ ਅਦਾਲਤ ਵਿੱਚ ਨਹੀਂ ਸਗੋਂ ਸਾਡੀ ਆਪਣੀ ਇਤਿਹਾਸਿਕ ਚੇਤਨਾ ਵਿੱਚ ਲੁਕਿਆ ਹੈ। ਸਰੋਤਿਆਂ ਲਈ ਇਹਨਾਂ ਸਰੋਤਾਂ ਤੇ ਆਪ ਵਿਚਾਰ ਕਰਨ ਲਈ ਇਹ ਇੱਕ ਖੁੱਲ੍ਹਾ ਸਵਾਲ ਹੈ। ਅੱਜ ਦੀ ਇਸ ਗਹਿਰੀ ਛਾਣਬੀਨ ਵਿੱਚ ਬਸ ਇੰਨਾ ਹੀ।